everyone, welcome to Victor's Knowledge. This is Chinu Sharma. So today we are going to discuss PPSC 2022 ADA question paper. So already मैं Telegram ਦੇ ਵਿੱਚ ਜਿਹੜਾ question paper ਉਹਦੀ PDF share ਕਰਤੀ ਸੀ. So ਅੱਜ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ proper ਜਿਹੜੇ 100 question ਨੇ part A law related ਸਿਰਫ ਉਹ discuss ਕਰੂੰਗੀ. ਇਹਦੇ ਨਾਲ ਕੀ ਹੈ ਤੁਹਾਨੂੰ ਇਹ ਪਤਾ ਲੱਗ ਜਾਊਗਾ ਕਿ ਤੁਸੀਂ ਕਿਵੇਂ ਦਾ ਲੈਵਲ, ਕਿਉਂਕਿ ਲੈਵਲ ਸੇਮ ਰਹਿਣ ਵਾਲਾ, ਚਾਹੇ ਉਸ ਸਮੇਂ PPSC ਨੇ ਕੰਡਕਟ ਕਰਵਾਇਆ ਸੀ, ਹੁਣ PPSC ਕਰਵਾ ਰਹੀ ਹੈ, ਸੇਮ एग्जाम है, सेम पोजीशन ਦੇ ਲਈ ਹੈ, सेम ऑफिसर रैंक ਦੀ पोजीशन है. सो ਤੁਹਾਨੂੰ ਇਹ ਪਤਾ ਚੱਲੂਗਾ ਇਸ ਵੀਡੀਓ ਦੇ ਵਿੱਚੋਂ ਕਿ ਕੁਐਸਚਨਸ ਕਿਸ ਟਾਈਪ ਦੇ ਆ ਸਕਦੇ ਨੇ, ਸਟੇਟਮੈਂਟ ਬੇਸ ਤੁਸੀਂ ਐਕਸਪੈਕਟ ਕਰਨੇ ਨੇ ਨਹੀਂ ਕਰਨੇ, ਮੈਚ ਦੀ ਫੋਲੋਇੰਗ ਕਰੈਕਟ ਇਨਕਰੈਕਟ, ਬੇਅਰ ਪ੍ਰੋਵੀਜ਼ਨਸ ਸਿੱਧੀਆਂ ਤੁਸੀਂ ਸਿਰਫ ਪੜ੍ਹ ਕੇ ਜਾਣੀਆਂ ਨੇ ਜਾਂ ਤੁਹਾਨੂੰ ਕੋਈ ਡੀਪਰ ਅੰਡਰਸਟੈਂਡਿੰਗ ਦੀ ਜ਼ਰੂਰਤ ਹੈ, ਕਿਹੜਾ ਸਬਜੈਕਟ ਜ਼ਿਆਦਾ ਇੰਪੋਰਟੈਂਟ ਹੈ, CPC ਦੇ ਵਿੱਚੋਂ ਤੁਸੀਂ ਜ਼ਿਆਦਾ ਐਕਸਪੈਕਟ ਕਰ ਸਕਦੇ ਹੋ ਜਾਂ ਫਿਰ ਤੁਸੀਂ ਕ੍ਰਿਮੀਨਲ ਪਾਰਟ ਦੇ ਵਿੱਚੋਂ ਜ਼ਿਆਦਾ ਐਕਸਪੈਕਟ ਕਰ ਸਕਦੇ ਹੋ. ਸੋ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਕੁਐਸਚਨ ਪੇਪਰ ਡਿਸਕਸ ਕਰਾਂਗੇ ਮੈਂ ਨਾਲ ਨਾਲ ਤੁਹਾਨੂੰ ਕਲੈਰੀਫਾਈ ਕਰਵਾਉਂਦੀ ਰਹੂੰਗੀ. ਸੋ ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਲੈਕਚਰ. ਸੋ ਫਰਸਟ ਕੁਐਸਚਨ ਹੈ, a second appeal under section 100 of CPC lies to the High Court. ਸੋ ਸਿੰਪਲੀ ਜੇ CPC ਦੀ ਧਾਰਾ 100 ਦੇ ਅਨੁਸਾਰ ਦੂਜੀ ਅਪੀਲ ਹੈ ਜਿਹੜੀ ਹਾਈ ਕੋਰਟ ਦੇ ਵਿੱਚ ਤੁਸੀਂ ਦਰਜ ਕਰਵਾਉਣੀ ਹੈ ਤਾਂ ਉਹ ਸਿਰਫ ਸਬਸਟੈਂਸ਼ੀਅਲ ਕੁਐਸਚਨ ਆਫ ਲਾਅ ਦੇ ਆਧਾਰ ਤੇ ਹੀ ਹੋ ਸਕਦੀ ਹੈ. ਸੈਕਸ਼ਨ 100 ਇਹ ਕਹਿੰਦਾ ਹੈ. ਹੁਣ ਮੈਂ ਜਿਹੜੇ ਇੱਕ ਦੋ ਕੁਐਸਚਨ ਨੇ ਤੁਹਾਨੂੰ ਉਹਨਾਂ ਦੇ ਨਾਲ ਨਾਲ ਬੇਅਰ ਪ੍ਰੋਵੀਜ਼ਨ ਵੀ ਦਿਖਾ ਦਿੰਦੀ ਹਾਂ ਸੋ ਦੈਟ ਤੁਹਾਨੂੰ ਪਤਾ ਲੱਗ ਜਾਏ ਕਿ ਡਾਇਰੈਕਟਲੀ ਬੇਅਰ ਐਕਟ ਦੇ ਵਿੱਚੋਂ ਹੀ ਤੁਹਾਨੂੰ ਕੁਐਸਚਨ ਪੁੱਛੇ ਜਾਣੇ ਨੇ. ਸੋ ਸੈਕਸ਼ਨ 100 ਇੱਥੇ ਲਿਖਿਆ ਹੋਇਆ, ਸੈਕਿੰਡ ਅਪੀਲ ਲਿਖਿਆ ਹੋਇਆ, ਸਿੱਧਾ ਸਿੱਧਾ ਪੁੱਛਿਆ ਕੀ ਹੋਇਆ ਕਿ ਕਿਸ ਬੇਸਿਸ ਤੇ. ਸੋ ਸਬਸੈਕਸ਼ਨ 1 ਹੀ ਇਹਦਾ ਆਨਸਰ ਦੇ ਰਿਹਾ. ਜੇ ਤੁਸੀਂ ਬੇਅਰ ਲੈਂਗੁਏਜ ਚੰਗੀ ਤਰ੍ਹਾਂ ਪੜ੍ਹੀ ਹੋਈ ਹੈ ਤਾਂ ਤੁਹਾਨੂੰ ਉੱਥੇ ਕੋਈ ਦਿੱਕਤ ਨਹੀਂ ਆਉਣ ਵਾਲੀ. ਸੋ ਹੁਣ ਇੱਕ ਵਾਰੀ ਆਪਾਂ ਪੜ੍ਹ ਲੈਂਦੇ ਹਾਂ, ਪਤਾ ਲੱਗੂਗਾ ਆਪਾਂ ਨੂੰ ਕਿ ਇਹਦਾ ਆਨਸਰ ਕਿੱਥੇ ਲਿਖਿਆ ਹੋਇਆ ਹੈ. ਸੇਵ ਐਸ ਅਦਰਵਾਈਜ਼ ਐਕਸਪ੍ਰੈਸਲੀ ਪ੍ਰੋਵਾਈਡਡ ਇਨ ਦ ਬੋਡੀ ਆਫ ਦਿਸ ਕੋਡ ਔਰ ਬਾਈ ਐਨੀ ਅਦਰ ਲਾਅ ਫॉर ਦ ਟਾਈਮ ਬੀਇੰਗ ਇਨ ਫੋਰਸ. ਸੋ ਜਨਰਲ ਜਿਹੜਾ ਰੂਲ ਹੈ ਉਹ ਕੀ ਹੈ, ਐਨ ਅਪੀਲ ਸ਼ੈਲ ਲਾਈ ਟੂ ਹਾਈ ਕੋਰਟ ਫਰੋਮ ਐਵਰੀ ਡਿਕਰੀ ਪਾਸਡ ਇਨ ਅਪੀਲ by any court subordinate to high court. So ਪਹਿਲੀ ਵਾਰੀ ਅਪੀਲ ਆਲਰੇਡੀ ਹਾਈ ਕੋਰਟ ਤੋਂ ਛੋਟੀ ਕੋਰਟ ਵਿੱਚ ਹੋ ਚੁੱਕੀ ਹੈ. ਹੁਣ ਉਸ ਡਿਕਰੀ ਤੋਂ ਦੁਬਾਰਾ ਅਪੀਲ ਫਾਈਲ ਕੀਤੀ ਹੈ ਹਾਈ ਕੋਰਟ ਦੇ ਵਿੱਚ, ਸੈਕਿੰਡ ਅਪੀਲ ਹੈ ਤਾਂ ਹਾਈ ਕੋਰਟ ਸੈਟੀਸਫਾਈ ਹੋਣੀ ਚਾਹੀਦੀ ਹੈ ਕਿ ਕੇਸ ਇਨਵੋਲਵ ਕਰਦਾ ਹੈ ਇੱਕ ਮਹੱਤਵਪੂਰਨ ਕਾਨੂੰਨੀ ਸਵਾਲ, ਸਬਸਟੈਂਸ਼ੀਅਲ ਕੁਐਸਚਨ ਆਫ ਲਾਅ. ਸੋ ਜਿਹੜੀ ਫਰਸਟ ਅਪੀਲ ਹੁੰਦੀ ਹੈ ਉੱਥੇ ਫੈਕਟਸ ਤੇ ਲਾਅ, ਦੂਜੀ ਅਪੀਲ ਦੇ ਵਿੱਚ ਸਿਰਫ ਸਬਸਟੈਂਸ਼ੀਅਲ ਕੁਐਸਚਨ ਆਫ ਲਾਅ ਇਜ਼ ਸਫੀਸ਼ੀਐਂਟ. ਸੈਕਿੰਡ ਕੁਐਸਚਨ ਹੈ, ਅ ਪਰਸਨ ਕਲੇਮਿੰਗ ਅ ਰਾਈਟ ਟੂ ਅਪੀਅਰ ਬਿਫੋਰ ਦ ਕੋਰਟ ਮੇ ਲੌਜ ਅ ਕੇਵੀਏਟ ਅੰਡਰ ਵਿਚ ਪ੍ਰੋਵੀਜ਼ਨ ਆਫ ਦ CPC. ਸੋ ਡਾਇਰੈਕਟਲੀ ਉਹਨਾਂ ਨੇ ਸੈਕਸ਼ਨ ਪੁੱਛਿਆ ਹੋਇਆ ਤੇ ਇਹਦਾ ਰਾਈਟ ਆਨਸਰ ਹੈ ਸੈਕਸ਼ਨ 148A. ਸੋ ਇਹਦਾ ਮਤਲਬ ਹੈ ਕਿ ਜੇ ਕਿਸੇ ਵਿਅਕਤੀ ਨੂੰ ਲੱਗਦਾ ਹੈ ਕਿ ਉਹਦੇ ਖਿਲਾਫ ਕੋਈ ਅਰਜੀ ਆ ਸਕਦੀ ਹੈ ਤਾਂ ਉਹ ਪਹਿਲਾਂ ਹੀ ਕੇਵੀਏਟ ਦਾਇਰ ਕਰਕੇ ਜਿਹੜੀ ਉਹਦੀ ਗੱਲ ਹੈ ਇਹ ਕਹਿ ਸਕਦਾ ਹੈ ਕਿ ਸੁਣੇ ਬਿਨਾ ਆਰਡਰ ਪਾਸ ਨਾ ਹੋਵੇ. ਸੋ ਉਹ ਕਹਿ ਰਿਹਾ, ਸੈਕਸ਼ਨ 148A ਕਹਿ ਰਿਹਾ ਕਿ ਪਹਿਲਾਂ ਸੁਣੋ ਫਿਰ ਆਰਡਰ ਕਰੋ. ਸੋ ਇਹਦੀ ਵੀ ਮੈਂ ਤੁਹਾਨੂੰ ਇੱਥੇ ਬੇਅਰ ਪ੍ਰੋਵੀਜ਼ਨ ਦਿਖਾ ਦਿੰਦੀ ਹਾਂ. ਰਾਈਟ ਟੂ ਲੌਜ ਅ ਕੇਵੀਏਟ ਆਪਾਂ ਨੂੰ ਸਿੱਧਾ ਸਿੱਧਾ ਉੱਥੇ ਸੈਕਸ਼ਨ ਹੀ ਪੁੱਛਿਆ ਹੋਇਆ 148A. ਸੋ ਅਗਲਾ ਕੁਐਸਚਨ ਹੈ, ਐਨ ਐਕਸ ਪਾਰਟੇ ਡਿਕਰੀ ਕੈਨ ਬੀ ਸੈਟ ਅਸਾਈਡ ਔਨ ਦੀ ਗਰਾਊਂਡ ਦੈਟ. ਸੋ ਸਿੰਪਲ ਆਨਸਰ ਹੈ, ਸਿੱਧਾ ਹੀ ਪਤਾ ਚੱਲ ਰਿਹਾ ਆਪਸ਼ਨ ਦੇਖ ਕੇ, ਸਮਨਸ ਵਰ ਨਾਟ ਡਿਊਲੀ ਸਰਵਡ. ਇੱਕ ਤਰਫਾ ਡਿਸੀਜਨ ਦੇਤਾ, ਦੂਜੀ ਪਾਸਾ ਨਹੀਂ ਆਇਆ, ਦੂਜੀ ਸਾਈਡ ਨਹੀਂ ਆਈ, ਉਹਦੀ ਸੁਣਵਾਈ ਨਹੀਂ ਹੋਈ. ਸੋ ਉਹਨੂੰ ਆਪਾਂ ਸੈਟ ਅਸਾਈਡ ਕਰਵਾ ਸਕਦੇ ਹਾਂ. ਉਹ ਰੱਦ ਹੋ ਸਕਦੀ ਹੈ ਜੇ ਦੂਜੀ ਸਾਈਡ ਨੂੰ ਸਮਨ ਹੀ ਸਰਵ ਨਹੀਂ ਹੋਏ ਸੀ ਪ੍ਰੋਪਰ. ਹੁਣ ਇਹਦੇ ਨਾਲ ਹੀ ਰਿਲੇਟਡ ਉਹਨਾਂ ਨੇ ਅਗਲਾ ਕੁਐਸਚਨ ਪੁੱਛ ਲਿਆ, ਵੇਅਰ ਦੀ ਐਪਲੈਂਟ ਹੈਜ਼ ਵਿਡਰਾਨ ਦ ਅਪੀਲ ਪ੍ਰੈਫਰਡ ਅਗੇਂਸਟ ਅ ਡਿਕਰੀ ਪਾਸਡ ਐਕਸ ਪਾਰਟੇ, ਦੀ ਐਪਲੀਕੇਸ਼ਨਸ ਅੰਡਰ ਆਰਡਰ 9 ਰੂਲ 13 ਸ਼ੈਲ ਬੀ. ਜੇ ਕਿਸੇ ਪਾਰਟੀ ਦੀ ਗੈਰ ਹਾਜ਼ਰੀ ਵਿੱਚ ਐਕਸ ਪਾਰਟੇ ਡਿਕਰੀ ਪਾਸ ਹੋ ਜਾਵੇ ਤਾਂ ਉਹ ਆਰਡਰ 9 ਰੂਲ 13 CPC ਹੇਠ ਅਦਾਲਤ ਨੂੰ ਬੇਨਤੀ ਕਰ ਸਕਦੇ ਆ ਕਿ ਜਿਹੜੀ ਡਿਕਰੀ ਹੈ ਉਹ ਰੱਦ ਕੀਤੀ ਜਾਵੇ ਜੇ ਗੈਰ ਹਾਜ਼ਰ ਰਹਿਣ ਦਾ ਜਿਹੜਾ ਰੀਜ਼ਨ ਹੈ ਉਹ ਵਾਜਿਬ ਨਹੀਂ ਹੈ. ਸੋ ਇਹਦਾ ਰਾਈਟ ਆਨਸਰ ਕੀ ਹੋ ਗਿਆ, ਰਿਜੈਕਟਡ. ਇੰਟਰਪਲੀਡਰ ਸੂਟ,
ਕਿਹੜਾ ਸੂਟ ਹੈ? ਸੋ ਬਹੁਤ ਹੀ ਸਿੰਪਲ ਜਿਹਾ। ਸੋ ਰਾਈਟ ਆਨਸਰ ਹੈ C, instituted by a person who has no interest in the subject matter. So option C is the right answer. So interpleader suit ਉਹ ਮੁਕੱਦਮਾ ਹੁੰਦਾ ਹੈ ਜਿਹਦੇ ਵਿੱਚ ਜਿਹੜਾ ਮੁਆਵਲਾਦਾਰ ਹੈ, ਪਲੇਂਟਿਫ ਹੈ, ਉਹਦਾ ਸੰਪत्ति ਜਾਂ ਪੈਸੇ ਵਿੱਚ ਆਪਣਾ ਕੋਈ ਹੱਕ ਨਹੀਂ ਹੁੰਦਾ, ਪਰ ਦੋ ਜਾਂ ਵੱਧ ਲੋਕ ਉਸ ਸੰਪत्ति ਤੇ ਆਪਣਾ ਹੱਕ ਜਤਾਉਂਦੇ ਨੇ। ਸੋ ਪਲੇਂਟਿਫ ਇੱਥੇ ਸਿਰਫ ਔਰ ਸਿਰਫ ਅਦਾਲਤ ਨੂੰ ਇਹ ਕਹਿੰਦਾ ਕਿ ਮੇਰਾ ਇਸ ਚੀਜ਼ ਤੇ ਕੋਈ ਹੱਕ ਨਹੀਂ, ਤੁਸੀਂ ਦੱਸੋ ਅਸਲੀ ਮਾਲਕ ਕੌਣ ਹੈ, ਮੈਂ ਉਹਨੂੰ ਦੇ ਦੂੰਗਾ। ਸੋ ਮੰਨੋ ਇੱਕ ਬੈਂਕ ਹੈ, ਉਹਦੇ ਕੋਲ 10 ਲੱਖ ਜਮ੍ਹਾਂ ਹੈ, A ਕਹਿੰਦਾ ਕਿ ਮੇਰੇ ਨੇ, B ਕਹਿੰਦਾ ਇਹ ਪੈਸਾ ਮੇਰਾ ਹੈ, ਤਾਂ ਬੈਂਕ ਦਾ ਉਹਦੇ ਤੇ ਆਪਣਾ ਕੋਈ ਹੱਕ ਨਹੀਂ। ਸੋ ਇਸ ਕੇਸ ਦੇ ਵਿੱਚ ਬੈਂਕ ਇੱਥੇ ਇੰਟਰਪਲੀਡਰ ਸੂਟ ਫਾਈਲ ਕਰੂਗਾ ਤਾਂ ਜੋ ਅਦਾਲਤ ਤੈਅ ਕਰ ਸਕੇ ਕਿ ਪੈਸਾ A ਨੂੰ ਮਿਲਣਾ ਚਾਹੀਦਾ ਹੈ ਜਾਂ ਫਿਰ B ਨੂੰ ਮਿਲਣਾ ਚਾਹੀਦਾ ਹੈ। Under CPC 1908, on death of either parties to the suit, after conclusion of hearing and pronouncement of judgment, the suit, so ਉਹ abate ਨਹੀਂ ਹੋਗਾ। Option B. Object of oral examination under Order 10 Rule 2 of the CPC, so ਸਾਰੇ directly bear provision ਜੋ question ਆਏ ਨੇ। ਸੋ ਇਹਦਾ ਮੇਨ ਮਕਸਦ ਹੁੰਦਾ ਹੈ elucidate ਕਰਨਾ ਮੈਟਰਸ ਨੂੰ ਜੋ ਵੀ ਸੂਟ ਦੀ ਕੰਟਰੋਵਰਸੀ 'ਚ ਨੇ। 8ਵਾਂ ਕੁਐਸਚਨ ਹੈ decree for injunction ਕੀ ਹੈ? ਸੋ ਐਗਜ਼ੀਕਿਊਟ ਹੁੰਦੀ ਹੈ ਬਾਈ ਡਿਟੈਂਸ਼ਨ ਆਫ ਜਜਮੈਂਟ ਡੈਟਰ ਸਿਵਲ ਪ੍ਰਿਜ਼ਨ ਦੇ ਵਿੱਚ ਜਾਂ ਉਹਦੀ ਪ੍ਰਾਪਰਟੀ ਨੂੰ ਅਟੈਚ ਕਰਵਾ ਕੇ। Where a suit is dismissed under Rule 8 Order 9 of CPC in respect of same cause of action, ਸੋ ਉੱਥੇ ਪਲੇਂਟਿਫ ਹੈ ਜਿਹੜਾ, ਉਹਨੂੰ ਨਵਾਂ ਸੂਟ ਦੁਬਾਰਾ ਤੋਂ ਲੈ ਕੇ ਆਉਣ ਤੋਂ ਰੋਕਿਆ ਜਾ ਸਕਦਾ ਹੈ। ਸੋ shall be precluded from bringing a fresh suit. Under which provision of CPC an order of temporary injunction may be discharged, varied or set aside? So ਸਿੱਧਾ ਇੱਥੇ ਆਪਾਂ ਨੂੰ ਉਹਨਾਂ ਨੇ ਰੂਲ ਪੁੱਛ ਲਿਆ। ਸੋ ਰਾਈਟ ਆਨਸਰ ਹੈ ਆਪਸ਼ਨ D, ਰੂਲ 4, ਆਰਡਰ 39। ਸੋ ਅਗਲਾ ਹੁਣ ਤੁਸੀਂ ਕੁਐਸਚਨ ਦੇਖੋ, ਜੇ ਤੁਸੀਂ ਮੌਕ ਟੈਸਟ ਦੇਖੇ ਹੋਣਗੇ ਬਾਰ-ਬਾਰ ਮੈਂ ਰੈਸ ਜੁਡੀਕਾਟਾ ਬਹੁਤ ਰਿਪੀਟ ਕੀਤਾ ਹੈ, ਡੀਕਰੀ ਬਹੁਤ ਰਿਪੀਟ ਕੀਤੀ ਹੈ, ਕਿਉਂਕਿ CPC 'ਚੋਂ ਤੁਹਾਨੂੰ ਸਿੱਧੇ ਕੁਐਸਚਨ ਇਹਨਾਂ ਵਿੱਚੋਂ ਹੀ ਦੇਖਣ ਨੂੰ ਮਿਲੇ ਨੇ। ਸੋ ਅਗਲਾ ਬਹੁਤ ਜ਼ਿਆਦਾ ਰੈਪੀਟੇਟਿਵ ਕੁਐਸਚਨ ਹੈ, ਬਾਰ-ਬਾਰ ਪੇਪਰਾਂ 'ਚ ਆਉਂਦਾ ਹੈ, ਲੀਗਲ ਮੈਗਜ਼ਿਮ ਹੈ। ਸੋ ਜਿਹੜਾ ਰੈਸ ਜੁਡੀਕਾਟਾ ਦਾ ਡਾਕਟਰਿਨ ਹੈ ਕਿਸ ਮੈਗਜ਼ਿਮ ਦੇ ਉੱਤੇ ਆਧਾਰਿਤ ਹੈ? ਸੋ ਇਹਦਾ ਸਿੰਪਲ ਜਿਹਾ ਆਨਸਰ ਹੈ ਆਪਸ਼ਨ C, ਨੈਮੋ ਡੈਬਿਟ ਬਿਸ ਵਿਕਸੈਰੀ ਪ੍ਰੋ ਉਨਾ ਐਟ ਐਡਮ ਕੌਜ਼ਾ। ਸਿੰਪਲ ਜਿਹਾ ਮਤਲਬ ਹੈ ਇੱਕੋ ਕਾਰਨ ਲਈ ਕਿਸੇ ਵਿਅਕਤੀ ਨੂੰ ਤੁਸੀਂ 2 ਵਾਰੀ ਪਰੇਸ਼ਾਨ ਨਹੀਂ ਕਰ ਸਕਦੇ, ਕਿਸੇ ਮੁਕੱਦਮੇ ਵਿੱਚੋਂ ਉਹਨੂੰ ਤੁਸੀਂ ਬਾਰ-ਬਾਰ ਨਹੀਂ ਘਸੀਟਿਆ ਜਾ ਸਕਦਾ। ਸੋ ਇਹ ਹੈ ਰੈਸ ਜੁਡੀਕਾਟਾ ਦਾ ਸਿੰਪਲ ਜਿਹਾ ਪ੍ਰਿੰਸੀਪਲ। ਅਗਲਾ ਕੁਐਸਚਨ ਹੈ which of the following section of CPC deals with power of High Court or District Court to either transfer or withdraw any suit? So that is option B, section 24. Pleader ਦੀ appointment CPC ਦੇ ਕਿਹੜੇ ਰੂਲ ਦੇ ਵਿੱਚ ਹੈ? ਸੋ ਆਰਡਰ 3 ਰੂਲ 4 ਗੱਲ ਕਰਦਾ ਹੈ। ਸੈਕਸ਼ਨ 34 ਜਿਹੜਾ CPC ਦਾ ਕਿਸ ਚੀਜ਼ ਨਾਲ ਡੀਲ ਕਰਦਾ ਹੈ? ਸੋ ਉਹ ਡੀਲ ਕਰਦਾ ਹੈ ਇੰਟਰਸਟ ਦੇ ਨਾਲ। ਜੇ ਡੀਕਰੀ ਐਂਬੀਗੁਇਟੀ ਤੋਂ ਫ੍ਰੀ ਹੈ ਤਾਂ ਜਿਹੜੀ ਕੋਰਟ ਦੀ ਐਗਜ਼ੀਕਿਊਸ਼ਨ ਹੈ ਕਿਸ ਚੀਜ਼ ਨਾਲ ਬਾਉਂਡਡ ਹੈ? ਸੋ ਉੱਥੇ ਕੋਰਟ ਬਾਉਂਡਡ ਹੈ ਉਹਨੂੰ ਐਗਜ਼ੀਕਿਊਟ ਕਰਨ ਦੇ ਲਈ, ਚਾਹੇ ਉਹ ਸਹੀ ਹੈ ਚਾਹੇ ਉਹ ਗਲਤ ਹੈ। ਵਿਚ ਆਫ ਦ ਫੋਲੋਇੰਗ ਸਟੇਟਮੈਂਟ ਇਜ਼ ਕਰੈਕਟ? ਸੋ ਇਸ ਤਰੀਕੇ ਦੇ ਸਟੇਟਮੈਂਟ ਬੇਸਡ ਕੁਐਸਚਨ ਮੈਂ ਮੌਕ ਟੈਸਟ ਵਿੱਚ ਬਹੁਤ ਜ਼ਿਆਦਾ ਪਾਏ ਨੇ, ਕਿਉਂਕਿ ਐਵੇਂ ਦੇ ਹੀ ਤੁਹਾਨੂੰ ਤੁਹਾਡੇ ਆਉਣ ਵਾਲੇ PPSC ADA ਐਗਜ਼ਾਮ 'ਚ ਦੇਖਣ ਨੂੰ ਮਿਲਦੇ ਨੇ। ਸੋ ਪਹਿਲੀ ਸਟੇਟਮੈਂਟ ਪੜ੍ਹ ਲੈਂਦੇ ਹਾਂ। ਦ ਹੋਲ ਡੀਕਰੀ must be transferred. A part of decree cannot be sent to another court for execution. So ਦੋਨੋਂ ਸਟੇਟਮੈਂਟ ਬਿਲਕੁਲ ਠੀਕ ਨੇ। ਅਗਲਾ ਕੁਐਸਚਨ ਹੈ A ਨੇ ਸੂ ਕੀਤਾ B ਨੂੰ ਫੋਰਨ ਕੋਰਟ ਦੇ ਵਿੱਚ, ਸੂਟ ਡਿਸਮਿਸ ਹੋ ਗਿਆ। A ਨੇ ਫਰੈਸ਼ ਸੂਟ ਫਾਈਲ ਕੀਤਾ B ਦੇ ਅਗੇਂਸਟ ਭਾਰਤ ਦੇ ਵਿੱਚ ਸੇਮ ਕਾਜ਼ ਆਫ ਐਕਸ਼ਨ ਨੂੰ। ਸੋ ਹੁਣ ਜਿਹੜਾ ਇੰਡੀਆ ਦੇ ਵਿੱਚ ਫਰੈਸ਼ ਸੂਟ ਹੈ, ਜਿਹੜੀ ਫੋਰਨ ਕੋਰਟ ਵਾਲੀ ਜਜਮੈਂਟ ਸੀ ਉਹ ਇੱਕ ਬਾਰ ਦੇ ਤੌਰ ਤੇ ਕੰਮ ਕਰੂਗੀ ਟੂ ਅ ਫਰੈਸ਼ ਸੂਟ ਇਨ ਇੰਡੀਆ, ਬਿਕਾਜ਼ ਆਲਰੇਡੀ ਸੇਮ ਪਾਰਟੀ ਸੇਮ ਕਾਜ਼ ਆਫ ਐਕਸ਼ਨ ਦੇ ਡਿਸੀਜਨ ਆ ਚੁੱਕੇ। The court is empowered to strike out any pleadings where such pleading tend to prejudice or embarrass. Option B. ਤੁਸੀਂ ਦੇਖ ਸਕਦੇ ਹੋ ਕਿੰਨੇ ਕੁਐਸਚਨ CPC ਦੇ ਵਿੱਚੋਂ ਹੀ ਪੁੱਛੇ ਹੋਏ ਨੇ। So that is why CPC is one of the most important subject. 19th question, every pleading shall be signed by the party and the pleader is contained in which provision? So A CPC ਦੀ order 6 rule 14 ਦੀ ਗੱਲ ਹੈ। Next, which of the following statement is correct?
ਲੀਗਲ ਸੈਟ ਆਫ ਮਸਟ ਬੀ ਫॉर ਐਨ certain sum of money, ਇੱਕ ਤੈਅ ਮਨੀ ਹੋਵੇ। ਲੀਗਲ ਸੈਟ ਆਫ ਕੈਨ ਬੀ ਕਲੇਮਡ ਐਜ਼ ਰਾਈਟ ਐਂਡ ਦ ਕੋਰਟ ਇਜ਼ ਬਾਉਂਡ ਟੂ ਐਂਟਰਟੇਨ, ਇਹ ਵੀ ਇੱਥੇ ਬਿਲਕੁਲ ਸਹੀ ਹੈ। ਉਸ ਤੋਂ ਬਾਅਦ ਤੀਜੀ ਸਟੇਟਮੈਂਟ ਹੈ ਲੀਗਲ ਸੈਟ ਆਫ ਦੇ ਵਿੱਚ ਨੈਸੈਸਰੀ ਹੈ ਕਿ ਕ੍ਰਾਸ ਡਿਮਾਂਡਸ ਅਰਾਈਜ਼ ਹੋਣ। ਸੋ ਇਹ ਕੋਈ ਵੀ ਰਿਕੁਆਇਰਮੈਂਟ ਨਹੀਂ ਹੈ। ਸੋ ਸਿਰਫ ਪਹਿਲੀਆਂ ਦੋ ਸਟੇਟਮੈਂਟ ਸਹੀ ਨੇ। ਸੋ ਰਾਈਟ ਆਂਸਰ ਹੈ ਸੀ। A proceeding by which the decree holder seek to reach money or property of judgment debtor in hands of third party, so ਉਹਨੂੰ ਆਪਾਂ ਕਹਿੰਦੇ ਆ garnishee proceeding। ਇਹ ਵੀ ਪੇਪਰ 'ਚ ਬਹੁਤ ਵਾਰੀ ਕੁਐਸਚਨ ਆਉਂਦਾ ਹੈ। ਹੁਣ ਨੈਕਸਟ ਜਿਹੜੇ ਕ੍ਰਿਮੀਨਲ ਵਾਲੇ ਕੁਐਸਚਨਸ ਨੇ ਉਹ ਇੱਥੇ ਹੁਣ ਮੈਂ ਤੁਹਾਨੂੰ CRPC ਜਾਂ IPC ਵਾਲੇ ਕਰਵਾਉਂਗੀ ਕਿਉਂਕਿ ਆਪਾਂ ਪ੍ਰੀਵੀਅਸ ਈਅਰ ਪੇਪਰ ਦੇਖ ਰਹੇ ਹਾਂ। ਪਰ ਹੁਣ ਤੁਹਾਨੂੰ ਜਿਹੜਾ ਆਉਣ ਵਾਲਾ ਪੇਪਰ ਹੈ ਉਹਦੇ ਵਿੱਚ ਹਾਈ ਚਾਂਸਿਸ ਨੇ ਕਿ ਜਿਹੜੇ ਲੇਟੈਸਟ BNS ਹੈ BSA ਹੈ ਉਹੀ ਲਿਖੇ ਹੋਣਗੇ, ਉਹਨਾਂ ਦੇ ਅਕੋਰਡਿੰਗ ਹੀ ਸੈਕਸ਼ਨ ਪੁੱਛੇ ਜਾਣਗੇ। ਹੋ ਸਕਦਾ ਹੈ ਕੁਝ ਕੰਪੈਰੀਟਿਵ, ਕੁਝ ਇਨਕਰੈਕਟ, ਕਰੈਕਟ ਉੱਦਾਂ ਦੀ ਸਟੇਟਮੈਂਟ ਬੇਸਡ ਕੁਐਸਚਨ ਆ ਜਾਣ ਤੁਹਾਨੂੰ ਪੁਰਾਣੇ ਲਾਜ਼ ਦੇ ਵਿੱਚੋਂ, ਬਟ ਮੈਜੋਰਿਟੀ ਜਿਹੜੇ ਕੁਐਸਚਨ ਨੇ ਉਹ ਤੁਹਾਨੂੰ ਨਵੇਂ ਲਾਅ ਦੇ ਮੁਤਾਬਿਕ ਹੀ ਪੁੱਛੇ ਜਾਣਗੇ। Once an accused is discharged under section 227 or 239 CRPC, ਸੋ ਇੱਕ ਵਾਰੀ ਜੇ ਡਿਸਚਾਰਜ ਹੋ ਗਿਆ ਤਾਂ ਉਹਨੂੰ ਸੇਮ offense ਦੇ ਲਈ ਦੁਬਾਰਾ ਤੋਂ ਟਰਾਈ ਕੀਤਾ ਜਾ ਸਕਦਾ ਹੈ, ਸਿਰਫ ਜੇ sufficient evidence ਦੁਬਾਰਾ ਬਾਅਦ ਵਿੱਚੋਂ ਸਾਹਮਣੇ ਆਵੇ। ਸੈਕਸ਼ਨ 372 ਹੈ ਜਿਹੜਾ CRPC ਦਾ, ਕਿਸ ਚੀਜ਼ ਦੀ ਗੱਲ ਕਰਦਾ ਹੈ? ਸੋ ਇੱਕ ਵਿਕਟਿਮ ਅਪੀਲ ਫਾਈਲ ਕਰ ਸਕਦਾ ਹੈ ਆਰਡਰ ਆਫ ਇਕੁਇਟਲ ਦੇ ਅਗੇਂਸਟ। ਕਿਹੜੀ ਕੋਰਟ ਕੋਗਨੀਜੈਂਸ ਲੈਂਦੀ ਹੈ offenses ਦਾ ਸੈਕਸ਼ਨ 190 CRPC ਦੇ ਅਕੋਰਡਿੰਗ? ਸੋ ਉਹ ਹੈ ਮੈਜਿਸਟ੍ਰੇਟ ਫਰਸਟ ਕਲਾਸ ਜਾਂ ਸੈਕੰਡ ਕਲਾਸ, ਜਿਨ੍ਹਾਂ ਨੂੰ ਕਿ ਸਪੈਸ਼ਲੀ ਇਹਦੇ ਲਈ ਐਮਪਾਵਰ ਕੀਤਾ ਹੁੰਦਾ। ਸੋ ਬੋਥ A and B। ਸਮਰੀ ਟ੍ਰਾਇਲ ਦਾ ਜਿਹੜਾ ਪ੍ਰੋਸੀਜਰ ਹੈ CRPC ਦੇ ਸੈਕਸ਼ਨ 260 ਤੋਂ 265 ਦੇ ਵਿੱਚ ਗੱਲ ਕਰਦੇ ਹਾਂ। ਕੰਪੋਜੀਸ਼ਨ ਆਫ ਐਨ offense ਅੰਡਰ ਸੈਕਸ਼ਨ 320 CRPC shall have the effect of acquittal, ਬਰੀ ਹੋਣਾ। Which section of CRPC deals with power of session judge to transfer cases and appeal? So that is section 408। ਸੋ ਹੁਣ ਤੁਹਾਨੂੰ ਨਵੇਂ ਜਿਹੜੇ ਕਾਨੂੰਨ ਨੇ ਉਹਨਾਂ ਦੇ ਵਿੱਚੋਂ ਵੀ ਸੇਮ ਇਸੇ ਤਰੀਕੇ ਨਾਲ ਡਾਇਰੈਕਟਲੀ ਬੇਅਰ ਪ੍ਰੋਵੀਜ਼ਨਸ ਦੇ ਵਿੱਚੋਂ ਸੈਕਸ਼ਨਸ ਹੀ ਪੁੱਛੇ ਜਾਣੇ ਨੇ। ਐਂਟੀਸਿਪੇਟਰੀ ਬੇਲ ਅੰਡਰ ਸੈਕਸ਼ਨ 438 CRPC। ਸੋ ਐਂਟੀਸਿਪੇਟਰੀ ਬੇਲ ਕੀ ਇੱਕ ਡਾਇਰੈਕਸ਼ਨ ਹੈ ਕਿਸੇ ਪਰਸਨ ਨੂੰ ਰਿਲੀਜ਼ ਕਰਨਾ ਔਨ ਬੇਲ ਇਸ਼ੂਡ ਈਵਨ ਬਿਫੋਰ ਉਹ ਪਰਸਨ ਹਜੇ ਅਰੈਸਟ ਨਹੀਂ ਹੋਇਆ, ਸਿਰਫ ਉਹਨੂੰ ਇੱਕ ਸ਼ੰਕਾ ਹੈ, ਇੱਕ ਐਪਰੀਹੈਂਸ਼ਨ ਹੈ, ਇੱਕ ਡਰ ਹੈ, ਇੱਕ ਖਤਰਾ ਹੈ ਅਰੈਸਟ ਹੋਣ ਦਾ। ਸੋ ਆਪਸ਼ਨ B। In which of the following case Supreme Court of India directed the High Court to exercise jurisdiction of section 482 of CRPC? So that was Bhajanlal case, State of Haryana versus Bhajanlal. Option A। Judicial proceedings are, so judicial proceedings ਦਾ ਸਿੰਪਲ ਜਿਹਾ ਨੇ ਮੀਨਿੰਗ ਪੁੱਛ ਲਿਆ। ਸੋ ਕੋਈ ਮੇਨਟੇਨੈਂਸ ਪ੍ਰੋਸੀਡਿੰਗ ਨੇ CRPC ਦੇ ਅਨੁਸਾਰ ਉਹ ਵੀ ਜੁਡੀਸ਼ੀਅਲ ਪ੍ਰੋਸੀਡਿੰਗ ਨੇ, ਕੋਈ ਕੰਪਲੇਂਟ ਦੀ ਡਿਸਮਿਸਲ ਉਹ ਵੀ ਹੈ, ਕੋਈ ਇਨਕੁਆਇਰੀ ਹੈ ਉਹ ਵੀ ਜੁਡੀਸ਼ੀਅਲ ਪ੍ਰੋਸੀਡਿੰਗ ਹੈ। ਸੋ ਇਹ ਤਿੰਨੋਂ ਸਟੇਟਮੈਂਟ ਬਿਲਕੁਲ ਸਹੀ ਨੇ। ਰਾਈਟ ਆਂਸਰ ਹੈ D, all the above। When any person is arrested, ਜਦੋਂ ਕੋਈ ਪਰਸਨ ਅਰੈਸਟ ਹੁੰਦਾ ਹੈ ਤਾਂ ਜ਼ਰੂਰੀ ਹੈ ਕਿ ਉਹਦਾ ਮੈਡੀਕਲ ਐਗਜ਼ਾਮੀਨੇਸ਼ਨ ਪਹਿਲਾਂ ਕਰਵਾਇਆ ਜਾਵੇ। ਸੋ 31 ਦਾ ਆਪਸ਼ਨ B ਰਾਈਟ ਆਂਸਰ ਹੈ। ਪੁਲਿਸ ਆਫਿਸਰ ਕੈਨ ਇਨਵੈਸਟੀਗੇਟ ਅ ਨਾਨ ਕੋਗਨੀਜ਼ੇਬਲ offense only with the order of magistrate having power to try. Confession statement under section 164 may be recorded by, so judicial magistrate। Option C। Magistrate would be justified in not accepting charge sheet unless investigating officer furnish the details regarding। ਸੋ ਅਕਿਊਜ਼ਡ ਕੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ, ਪੁਲਿਸ ਕਸਟਡੀ ਦੇ ਵਿੱਚ ਹੈ, ਭੱਜ ਗਿਆ, ਐਬਸਕੌਂਡਰ ਹੈ। ਸੋ ਇਹ ਸਾਰੀਆਂ ਦੀ ਸਾਰੀਆਂ ਡੀਟੇਲਸ ਚਾਹੀਦੀਆਂ ਨੇ। ਰਾਈਟ ਆਂਸਰ ਹੈ D, all the above। ਜਦੋਂ ਇੱਕ offense ਕਮਿਟ ਹੁੰਦਾ ਹੈ ਭਾਰਤ ਦੀ ਜੂਰਿਸਡਿਕਸ਼ਨ ਤੋਂ ਬਾਹਰ, ਕੋਈ ਵੀ ਕੋਰਟ ਬਿਨਾਂ ਸੈਂਟਰਲ ਸਰਕਾਰ ਦੀ ਪ੍ਰੀਵੀਅਸ ਸੈਂਕਸ਼ਨ ਮਨਜ਼ੂਰੀ ਲਈ ਕੋਗਨੀਜ਼ੈਂਸ ਨਹੀਂ ਲੈ ਸਕਦੀ, ਉਹ ਮੈਟਰ ਆਪਣੇ ਹੱਥਾਂ 'ਚ ਨਹੀਂ ਲੈ ਸਕਦੀ। ਸੋ ਰਾਈਟ ਆਂਸਰ ਹੈ A। Whenever a magistrate issues summon, he may dispense with personal attendance of accused and permit him to appear by his pleader। ਸੋ ਇਹ ਜਿਹੜੀ ਆਪਾਂ ਨੂੰ ਪ੍ਰੋਵੀਜ਼ਨ ਹੈ ਉਹ ਸੈਕਸ਼ਨ 205 CRPC ਦੇ ਵਿੱਚ ਦਿੱਤੀ ਹੋਈ ਹੈ। Next is an appeal cannot be dismissed for default of the appearance of the appellant or his pleader। So right answer is D।
ਇਹਨਾਂ ਦੇ ਵਿੱਚੋਂ ਕਿਹੜਾ offence ਨਾਨ ਕੰਪਾਊਂਡੇਬਲ ਹੈ? ਸੋ ਨਾਨ ਬੇਲੇਬਲ ਕੰਪਾਊਂਡੇਬਲ, ਇਹ ਤਾਂ ਤੁਹਾਨੂੰ ਇੱਕ ਕੁਐਸਚਨ ਉੱਥੇ ਡੈਫੀਨੇਟਲੀ ਇਸ ਤਰੀਕੇ ਦਾ ਸਿੱਧਾ ਦੇਖਣ ਨੂੰ ਮਿਲਣਾ ਹੈ, ਤੇ ਇਹੀ ਕੁਐਸਚਨ ਨੇ ਜਿਹੜੇ ਤੁਹਾਡੀ ਡੀਪਰ ਨੌਲੇਜ ਚੈੱਕ ਕਰਦੇ ਨੇ। ਸੋ ਇੱਥੇ ਰਾਈਟ ਆਨਸਰ ਹੈ 307 ਆਪਸ਼ਨ ਡੀ। ਸੈਕਸ਼ਨ 159 CRPC ਦਾ ਕਿਹੜੀਆਂ ਪਾਵਰਸ ਦਿੰਦਾ ਹੈ ਮੈਜਿਸਟ੍ਰੇਟ ਨੂੰ? ਸੋ ਮੈਜਿਸਟ੍ਰੇਟ ਨੂੰ ਕਹਿੰਦੇ ਆ ਕਿ ਉਹ ਆਰਡਰ ਕਰ ਸਕਦੇ ਨੇ ਇਨਕੁਆਇਰੀ ਕਿਸੇ ਵੀ ਕੋਗਨੀਜ਼ੇਬਲ offense ਦੇ ਵਿੱਚ ਓਨਲੀ ਇਨ ਦੋਜ਼ ਕੇਸਿਸ ਜਿੱਥੇ ਪੁਲਿਸ ਡਿਸਾਈਡ ਕਰਦੀ ਹੈ ਕਿ ਉਹਨਾਂ ਨੇ ਇਨਵੈਸਟੀਗੇਟ ਨਹੀਂ ਕਰਨਾ। ਅਕੋਰਡਿੰਗ ਟੂ ਵਿਚ ਸੈਕਸ਼ਨ ਆਫ CRPC ਫॉर ਐਵਰੀ ਡਿਸਟਿੰਕਟ ਅਲੱਗ ਤੋਂ ਜਿਹੜਾ offense ਹੈ of which any person is accused there shall be a separate charge which shall be tried separately। ਸੋ ਇਹ ਬਹੁਤ ਕਾਮਨ ਜਿਹਾ ਕੁਐਸਚਨ ਹੈ, ਵੀ ਬਾਰ-ਬਾਰ ਪੇਪਰਾਂ 'ਚ ਪੁੱਛਿਆ ਜਾਂਦਾ ਹੈ। ਸੋ ਸੈਕਸ਼ਨ 218 ਦੀ ਗੱਲ ਕਰਦਾ ਹੈ। ਆਰਡਰ ਹੈ ਜਿਹੜਾ ਕੰਪਨਸੇਸ਼ਨ ਦਾ 250 ਸੈਕਸ਼ਨ CRPC 1973 ਦੇ ਅਨੁਸਾਰ ਕਿੱਥੇ ਇਹ ਆਰਡਰ ਦਿੱਤੇ ਜਾ ਸਕਦੇ ਨੇ? ਸੋ ਇਹ ਮੈਜਿਸਟ੍ਰੇਟ ਦੇ ਸਕਦੇ ਨੇ ਓਨਲੀ ਵੇਅਰ offense ਚਾਰਜ ਹੈ ਜਿਹੜਾ ਉਹ ਟਰਾਈ ਕਰ ਸਕਦੇ ਨੇ। ਸੋ ਜੋ offense ਮੈਜਿਸਟ੍ਰੇਟ ਟਰਾਈ ਕਰ ਸਕਦੇ ਨੇ ਉਹਨੂੰ ਰਿਲੇਟਡ। Identify the rule connected with determination of mere preparation to commit offense and attempt to commit offense। So that is doctrine of locus poenitentiae, so option B। A woman was, while walking through the public street, was caught by a drunken person at her back. Which of the following statement is not true? So option C, he could take the defense of intoxication। ਸੋ ਇਹ ਹੁਣ ਆਪਣੇ IPC ਵਾਲੇ ਜਿਹੜੇ ਡਿਫੈਂਸਿਸ ਨੇ ਉਹ ਆ ਗਏ। ਸੁਮਤੀ ਇੰਟਰਸਟਿਡ ਹਰ ਜਵੈਲਸ ਵੈਲਿਊਏਬਲਸ ਸ਼ੀ ਰਿਸੀਵਡ ਫਰੋਮ ਹਰ ਪੇਰੈਂਟਸ ਔਨ ਮੈਰਿਜ ਟੂ ਮੋਹਿਤ ਹਰ ਹਸਬੈਂਡ। ਮੋਹਿਤ ਨੇ ਆਪਣੇ ਰਿਲੇਟਿਵਸ ਦੇ ਸਪੋਰਟ ਦੇ ਨਾਲ ਡਿਸਓਨੈਸਟਲੀ ਮਿਸਅਪਰੋਪ੍ਰੀਏਟ ਕੀਤੀ, ਤੇ ਉਹ ਜਿਹੜੀ ਜੁਐਲਰੀ ਸੁਮਤੀ ਨੇ ਆਪਣੇ ਹਸਬੈਂਡ ਨੂੰ ਦਿੱਤੀ ਸੀ ਇੱਕ ਭਰੋਸੇ ਦੇ ਅੰਦਰ, ਵੇਚ ਕੇ ਉਹਨੇ ਇੱਕ ਪ੍ਰੋਪਰਟੀ ਪਰਚੇਸ ਕਰਤੀ ਆਪਣੀ ਭੈਣ ਦੇ ਨਾਮ। ਹੁਣ ਇੱਥੇ ਮੋਹਿਤ ਨੇ ਕਿਹੜਾ ਅਪਰਾਧ ਕੀਤਾ ਹੈ? ਸੋ ਮੋਹਿਤ ਨੇ ਜਿਹੜਾ ਅਪਰਾਧ ਕੀਤਾ ਉਹਨੂੰ ਆਪਾਂ ਕਹਿੰਦੇ ਆ ਕ੍ਰਿਮੀਨਲ ਬ੍ਰੀਚ ਆਫ ਟਰਸਟ, ਆਪਸ਼ਨ B। A shake his fist at B intending or knowing it likely to be made B to believe that A is about to strike। ਤੁਸੀਂ ਸਿਰਫ ਕਿਸੇ ਨੂੰ ਮੁੱਕਾ ਦਿਖਾ ਰਹੇ ਹੋ। ਕਿਹੜਾ offense ਇੱਥੇ ਕੀਤਾ ਹੈ? ਸੋ ਇੱਥੇ ਜਿਹੜਾ offense ਕੀਤਾ ਉਹਨੂੰ ਆਪਾਂ ਕਹਿੰਦੇ ਆ assault। A person infected with COVID-19 escaping from quarantine and endangering people in society could be criminally liable under which section? So 269 ਤੇ 270। So A society ਨੂੰ ਖਤਰਾ ਨੇ, both A and B। Any officer or servant continued appointed or employed in India by or under authority of government as defined under IPC। So ਇਹਨਾਂ ਨੂੰ ਆਪਾਂ ਕਹਿੰਦੇ ਆ servant of government। An order is promulgated by a public servant with lawful authority prohibiting public procession, gathering in a particular locality। Mr. X knowingly disobey ਕਰ ਰਹੇ ਨੇ order, danger ਦੰਗੇ ਹੋਣ ਦਾ ਖਤਰਾ ਕਰਵਾ ਰਹੇ ਨੇ। Which offense under IPC is committed by him? So he is committing section 188। Sexual intercourse or sexual acts by a man by his own wife, the wife not being under the age of 18 years of age, is not rape। This position is introduced as an exception to section 375 IPC by which decision? So ਇਹ ਆਇਆ ਸੀ independent thought versus Union of India ਦਾ ਕੇਸ। ਸੋ ਜਿਹੜੇ ਬਾਕੀ 3 ਕੇਸ ਨੇ ਇਹ ਵੀ ਤੁਸੀਂ ਕਮੈਂਟ ਕਰਕੇ ਦੱਸਣੇ ਨੇ ਕਿ ਕਿਹੜੀ ਚੀਜ਼ਾਂ ਨਾਲ ਰਿਲੇਟਡ ਨੇ। R intending to kill S shot the gun but it hits T। R ਨੇ S ਨੂੰ ਮਾਰਨਾ ਸੀ ਬਟ ਗਲਤੀ ਨਾਲ T ਨੂੰ ਮਾਰਤਾ। ਹੁਣ R ਹੈ ਜਿਹੜਾ, ਕਿਹੜੀ ਇੱਥੇ ਕ੍ਰਿਮੀਨਲ ਲਾਇਬਿਲਿਟੀ ਲੱਗੂਗੀ? ਸੋ ਉਹ ਹੈ ਟ੍ਰਾਂਸਫਰਡ ਮਲਾਈਸ। A is attacked by a mob। They attempted to murder him। He fired the mob, resulted in harming younger children who are mingled with the mob। Which of the following statement is true? So A ਦਾ ਐਕਸ਼ਨ ਸੀ ਜਿਹੜਾ ਉਹ ਸੈਕਸ਼ਨ 106 IPC ਦੇ ਅੰਡਰ ਆਪਣੇ ਆਪ ਨੂੰ ਬਚਾਉਣ ਦੇ ਲਈ ਕੀਤਾ ਗਿਆ ਐਕਸ਼ਨ ਹੈ। Maiming a minor for the purpose of begging is an offense under section 363A IPC। Offense which was originally introduced in section 113 of draft penal code 1837 but was dropped। So initially draft ਦੇ ਵਿੱਚ ਉਹਨੂੰ ਪ੍ਰਪੋਜ਼ ਕੀਤਾ ਸੀ, ਪਰ ਜਿਹੜਾ ਮੇਨ IPC ਦਾ ਬਾਅਦ ਵਿੱਚੋਂ ਫਾਈਨਲਾਈਜ਼ਡ ਵਰਜ਼ਨ ਆਇਆ ਸੀ ਉਹਦੇ ਵਿੱਚ ਉਹਨੂੰ ਬਾਹਰ ਕੱਢਤਾ ਸੀ। ਸੋ ਉਹ ਹੈ ਸੈਡੀਸ਼ਨ ਦਾ। ਇਹ ਵੀ ਬਾਰ-ਬਾਰ ਪੇਪਰ 'ਚ ਟੌਪਿਕ ਪੁੱਛਿਆ ਜਾਂਦਾ ਹੈ।
Find out an incorrect statement. So ਇਹਨਾਂ ਚਾਰਾਂ ਦੇ ਵਿੱਚੋਂ ਜਿਹੜੀ ਸਟੇਟਮੈਂਟ ਗਲਤ ਹੈ that is D. A magistrate exercising jurisdiction in respect of a charge on which he has power only to commit for trial to another court is a judge. Whoever commits extortion shall be punished with imprisonment of either description for a term which may extend to 3 years they fine. A and Z agree to fence with each other for amusement. This agreement implies the consent of each to suffer any harm which in the course of such fencing may be caused without foul play, while playing fairly. Z ਨੂੰ ਹਰਟ ਕਰ ਦਿੰਦੇ ਆ ਤਾਂ A ਨੇ ਇੱਥੇ ਕੋਈ ਵੀ ਅਪਰਾਧ ਨਹੀਂ ਕੀਤਾ। Section 303 IPC ਦਾ has been held by the Supreme Court to be ultra wires of the Constitution against in violation. So ਇਹਦੇ ਲਈ ਕੇਸ ਆਇਆ ਸੀ ਮਿੱਠੂ ਵਰਸਸ ਸਟੇਟ ਆਫ ਪੰਜਾਬ। ਅਗੇਨ ਵੈਰੀ ਵੈਰੀ ਇੰਪੋਰਟੈਂਟ। ਇੱਕ 9 ਸਾਲ ਦਾ ਬੱਚਾ ਹੈ, ਗੋਲਡ ਨੈਕਲੇਸ ਚੋਰੀ ਕੀਤਾ, ਉਸ ਤੋਂ ਬਾਅਦ ਵੇਚਤਾ ਅਕਿਊਜ਼ ਨੂੰ। ਇਜ਼ ਹੀ ਗਿਲਟੀ ਆਫ ਥੈਫਟ? ਸੋ ਚਾਈਲਡ ਇਜ਼ ਗਿਲਟੀ ਐਜ਼ ਹੀ ਹੈਜ਼ ਅਟੇਨਡ ਅ ਸਫੀਸ਼ੀਐਂਟ ਮੈਚੋਰਿਟੀ। ਸੋ 7 ਸਾਲ ਤੋਂ ਉੱਪਰ ਹੋ ਗਿਆ, ਅੰਡਰਸਟੈਂਡਿੰਗ ਟੂ ਜੱਜ the nature and consequences of his conduct on that occasion. X ਇੱਕ ਡਾਕਟਰ ਹੈ, ਉਹਨੇ ਆਪਣੇ ਪੇਸ਼ੈਂਟ ਨੂੰ ਇਨਫੋਰਮ ਕੀਤਾ ਕਿ ਉਹਨੂੰ ਕੈਂਸਰ ਹੈ ਲਾਸਟ ਸਟੇਜ ਦਾ। X ਨੇ ਰਿਕੁਐਸਟ ਕੀਤਾ Y ਨੂੰ, ਆਪਣੇ ਪੇਸ਼ੈਂਟ ਨੂੰ, to arrange his family affairs as he cannot survive for more than a couple of weeks. Y dies because of shock on hearing this. ਸੋ ਇੱਥੇ ਹੁਣ X ਹੈ ਜਿਹੜਾ ਉਹ ਗਿਲਟੀ ਨਹੀਂ ਹੈ ਕਿਉਂਕਿ ਜਿਹੜੀ ਕਮਿਊਨੀਕੇਸ਼ਨ ਹੈ ਉਹ ਗੁੱਡ ਫੇਥ ਦੇ ਵਿੱਚ ਕੀਤੀ ਗਈ ਸੀ Y ਦੇ ਬੈਨੀਫਿਟ ਦੇ ਲਈ। ਸੋ ਆਪਸ਼ਨ C ਇਜ਼ ਦਾ ਰਾਈਟ ਆਨਸਰ। ਸੋ ਇਸ ਤਰੀਕੇ ਦੇ ਮੈਚਿੰਗ ਪੇਅਰ ਵਾਲੇ ਕਰੈਕਟ ਇਨਕਰੈਕਟ ਕੁਐਸਚਨ ਬਹੁਤ ਆਉਂਦੇ ਨੇ ਪੇਪਰਾਂ 'ਚ। ਸੋ ਇੱਥੇ ਜਿਹੜਾ ਇਨਕਰੈਕਟ ਮੈਚ ਹੈ ਦੈਟ ਇਜ਼ ਆਪਸ਼ਨ D, ਰੋਬਰੀ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਹੈ ਕਿ ਨਵੇਂ BNS ਐਕਟ ਦੇ ਵਿੱਚ ਰੋਬਰੀ ਸੈਕਸ਼ਨ 390 ਹੈ ਜਾਂ ਫਿਰ 309 ਹੈ। ਅਗਲਾ ਕੁਐਸਚਨ, A in good faith says of a book published by Z, Z's book is indecent, he must be a man of impure mind. Is this defamation punishable under section 500 of IPC? No, because a section 499 the exception ਦੇ ਵਿੱਚ ਆਉਂਦਾ। A caricature is, so caricature ਕੀ ਹੈ? ਇੱਕ document ਹੈ। So evidence act ਦੇ ਸਿੱਧੇ ਸਿੱਧੇ question ਆ ਗਏ। Conclusive proof irrebuttable ਹੈ। Deceased A has been killed by speeding truck. Witness had not seen the incident but speeding truck. The deceased stated to him what had happened to him in the accident. The statement of witness in the court will be admissible as res geste. So res geste evidence act का बहुत important principle है। A is accused of a crime. After receiving a letter warning him that police are coming in search of the accused, he flew away. This behavior is relevant under which section of Indian Evidence Act? So A has section 8 ਦੇ ਵਿੱਚ relevant. Question is whether a given road is a public way. A statement by a deceased headman of the village that the road was public is relevant fact under which section of Indian Evidence Act? So that is section 32. In criminal cases, it is accepted principle of criminal jurisprudence that burden of proof is always on prosecution. If an accused pleads insanity, he has to prove that he was insane ਜਦੋਂ ਉਹ ਚੀਜ਼ ਹੋਈ, crime ਹੋਇਆ। and ਕਿਹੜਾ evidence act ਦਾ section ਇਹਦੇ ਨਾਲ deal ਕਰਦਾ ਹੈ? So ਉਹ ਹੈ 105। When the question is whether a man is alive or dead, it is shown that he was alive within ਕਿੰਨੇ ਸਾਲ? So ਪਿਛਲੇ 30 ਸਾਲਾਂ ਦੇ ਵਿੱਚ। So burden of proof ਉਸ ਬੰਦੇ ਤੇ ਹੈ ਕਿ ਉਹ dead ਹੈ, ਜਿਹੜਾ ਕਹਿ ਰਿਹਾ ਕਿ ਉਹ dead ਹੈ। According to section 119 of Indian Evidence Act, an evidence which is given by a dumb witness in open court by signs, ਜੋ ਬੋਲ ਨਹੀਂ ਸਕਦਾ, ਸੋ ਉਹਨੂੰ ਆਪਾਂ oral evidence ਕਹਾਂਗੇ। Which among the following statement is wrong? ਸੋ ਇਹਦੇ ਵਿੱਚੋਂ ਤੀਜੀ statement ਗਲਤ ਹੈ। Order of re-examination is second. A person summoned to produce a document but not called as witness cannot be cross-examined. A, who was hit by a bullet, stated in the hospital in presence of magistrate that B had fired him, but A did not die. This statement can be used under which section of Indian Evidence Act? So ਇਹਨੂੰ ਆਪਾਂ section 157 ਦੇ ਵਿੱਚ use ਕਰ ਸਕਦੇ ਹਾਂ। Which among the following provision of Indian Evidence Act deal with burden of proof as to ownership? So ਉਹ ਹੈ 110।
A doctor is summoned to give his evidence on a post-mortem report which was done by him 2 years ago. He wants to refresh his memory by seeing his report under which provision of Indian Evidence Acts he can do so. So memory refresh करनी है तो 159 section apply ਹੁੰਦਾ है. ਉਸ ਤੋਂ ਬਾਅਦ ਹੁਣ ਜਿਹੜਾ ਆਪਣੇ ਕੋਲ next question ਹੈ statement based ਹੈ. Statement ਪਹਿਲੀ ਕੀ ਕਹਿ ਰਹੀ ਹੈ? H1 husband ਹੈ W1 ਦਾ ਕਨਫੈਸ ਕਰਦਾ ਆਪਣੀ ਵਾਈਫ ਦੇ ਅੱਗੇ ਕਿ ਉਹਨੇ ਕਿਸੇ ਨੂੰ ਮਾਰਤਾ. ਇਹ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਹੈ ਪਰ ਇਹ ਜਿਹੜਾ ਐਵੀਡੈਂਸ ਹੈ ਸੈਕਸ਼ਨ 122 ਇਹਨੂੰ ਬਾਰ ਕਰ ਦਿੰਦਾ ਹੈ, ਐਡਮਿਸਿਬਲ ਨਹੀਂ ਹੈ ਉਹ ਕਹਿ ਰਿਹਾ. ਦੂਜੀ ਸਟੇਟਮੈਂਟ certain provisions are based on the policy that trust between two person is very important. ਸੋ ਇੱਥੇ ਇਹ ਦੋਨੋਂ ਸਟੇਟਮੈਂਟ ਬਿਲਕੁਲ ਸਹੀ ਨੇ. ਕੌਨਫੀਡੈਂਸ਼ੀਅਲਿਟੀ ਦੀ ਗੱਲ ਕਰਦੇ ਨੇ, ਹਸਬੈਂਡ ਵਾਈਫ ਦਾ ਜਿਹੜਾ ਇੱਕ ਰਿਲੇਸ਼ਨ ਹੈ ਉਹਦੀ ਗੱਲ ਕਰਦੇ ਨੇ. ਸੋ ਐਵੀਡੈਂਸ ਐਕਟ ਦੇ ਵਿੱਚ ਡਾਇਰੈਕਟਲੀ ਇਹਨੂੰ ਲੈ ਕੇ ਐਗਜ਼ੰਪਸ਼ਨਸ ਨੇ, ਪ੍ਰਿਜ਼ੰਪਸ਼ਨਸ ਨੇ. ਸੋ ਇੱਥੇ ਆਪਸ਼ਨ ਹੈ A ਕਰੈਕਟ. 5 golden principles of circumstantial evidence. ਸੋ ਕਿਹੜਾ ਇੰਪੋਰਟੈਂਟ ਡਿਸੀਜਨ ਡੀਲ ਕਰਦਾ ਹੈ? ਸੋ ਸ਼ਰਦ ਬਿਰਦੀਚੰਦ ਸ਼ਾਰਦਾ ਵਰਸਸ ਸਟੇਟ ਆਫ ਮਹਾਰਾਸ਼ਟਰ. ਸੈਕਸ਼ਨ 112 ਇੰਡੀਅਨ ਐਵੀਡੈਂਸ ਐਕਟ ਦਾ ਕਿਸ ਚੀਜ਼ ਦੀ ਗੱਲ ਕਰਦਾ ਹੈ? ਸੋ ਚਾਈਲਡ ਦੀ ਲੈਜੀਟੀਮੇਸੀ. ਮੈਚ ਦੀ ਫੋਲੋਇੰਗ ਹੈ. ਸੋ ਇੱਥੇ ਕਰੈਕਟ ਆਨਸਰ ਹੈ ਆਪਣੇ ਕੋਲ C. indecent scandalous question 151. leading question 141 ਬਾਰ-ਬਾਰ ਪੇਪਰ 'ਚ ਆਉਂਦਾ ਹੈ. question intended to insult annoy 152 related to custom 151. identification parade very very important. so एक corroborative evidence है. in case of Sabitri Samanta Rai versus state of Odisha 20 May 2022, A1 the accused argued that he has done a certain act with intention other than which the circumstances indicate. So onus of proving that specific intention falls on the accused. Very very straightforward. By which constitutional amendment the number of ministers have been limited to 15% of the total number of lower house. So A amendment है वो है 91st. The case of state of Bihar versus Kameshwar Singh is related with which of the following doctrines? So that is doctrine of colorable legislation. The president shall have the power under Article 72 of the Constitution of India where punishment या sentence court martial दी होवे या against any law relating to a matter to which executive power of union extend या फिर किसी दी death sentence दी गल है. So option D all the above. Which of the following has the power to extend functions of the State Public Service Commission? So that is state legislature. ਕਿਹੜੀ judgment ਹੈ ਜਿਸ conclude ਕੀਤਾ ਗਿਆ ਸੀ ਕਿ the plaintiff is unwilling to subject himself to DNA test, forcing him to undergo one would impede on his personal liberty and his right to privacy, as DNA is unique to an individual and can be used to identify a person's identity, trace familiar linkage, or even reveal sensitive health information. So very very important. Ashok Kumar versus Raj Gupta and others. In which of the following it was held right to equal pay for equal work is constitutionally enforceable? So this is Ratanlal Bhardwaj versus state of HP. Which of the following language is not a part of 8th schedule? So ਇਹ ਤਾਂ ਬਹੁਤ ਹੀ ਜ਼ਿਆਦਾ ਫੇਵਰਿਟ ਕੁਐਸਚਨ ਐਗਜ਼ਾਮੀਨਰਸ ਦਾ ਬਾਰ-ਬਾਰ ਆਉਂਦਾ ਹੈ. ਸੋ ਇਹਨਾਂ ਦੇ ਵਿੱਚੋਂ ਜਿਹੜੀ ਲੈਂਗੁਏਜ 8ਵੇਂ ਸ਼ਡਿਊਲ ਦਾ ਹਿੱਸਾ ਨਹੀਂ ਹੈ ਸੰਵਿਧਾਨ ਦੇ, that is ਰਾਜਸਥਾਨੀ. Which of the following amendments of Constitution gave priority to DPSP over fundamental right? So that is 42nd Amendment. What does 10th schedule of Indian Constitution contain? So ਇਹ ਵੀ ਬਾਰ-ਬਾਰ ਪੇਪਰ 'ਚ ਪੁੱਛਿਆ ਜਾਂਦਾ ਹੈ. So defection, anti-defection law ਜਿਹੜਾ ਉਹਦਾ ground ਹੈ disqualification ਦਾ ਉਹਦੀ ਗੱਲ ਕਰਦਾ ਹੈ. Lack of locus standi, generally not a bar for the issuance of writ of, so ਕਿਹੜੀ writ? Quo warranto. Parliament, state legislature have concurrent power to make law prescribing punishment for untouchability. Parliament may make law empowering any court to exercise power of Supreme Court to enforce the fundamental right. So ਜਦੋਂ ਆਪਾਂ statements ਦੀ ਗੱਲ ਕਰੀਏ ਤਾਂ ਇਹਦੇ ਵਿੱਚੋਂ ਸਿਰਫ ਜਿਹੜੀ second statement ਹੈ that is correct. So option B. Next आ गया match the following. ਸੋ ਇੱਕ ਸਾਈਡ ਤੇ ਪ੍ਰੋਵੀਜ਼ਨਸ ਨੇ, ਦੂਜੀ ਸਾਈਡ ਤੇ ਉਹਨਾਂ ਦਾ ਸੋਰਸ ਨੇ, ਕਿੱਥੋਂ ਆਏ ਨੇ. ਸੋ ਇਹ ਵੀ ਬਹੁਤ ਹੀ ਜ਼ਿਆਦਾ ਫੇਵਰਿਟ ਕੁਐਸਚਨ ਹੈ ਐਗਜ਼ਾਮੀਨਰਸ ਦਾ. ਸੋ ਇਹਦਾ ਰਾਈਟ ਆਨਸਰ ਹੈ B. ਐਮਰਜੈਂਸੀ ਪ੍ਰੋਵੀਜ਼ਨ ਜਰਮਨੀ ਤੋਂ ਲਈ ਹੈ, ਫੰਡਾਮੈਂਟਲ ਰਾਈਟ USA ਤੋਂ ਲਏ ਨੇ,
ਪਾਰਲੀਮੈਂਟਰੀ ਸਿਸਟਮ UK ਤੋਂ, DPSP ਆਇਰਲੈਂਡ ਤੋਂ। ਪੇਪਰ 'ਚ ਬਹੁਤ ਵਾਰੀ ਇਕੱਲਾ DPSP ਵੀ ਪੁੱਛਿਆ ਜਾਂਦਾ ਹੈ, ਸੋ ਆਇਰਲੈਂਡ ਇੱਥੇ ਤੁਹਾਨੂੰ ਯਾਦ ਹੋਣਾ ਚਾਹੀਦਾ ਹੈ। ਨੈਕਸਟ ਹੈ assertion ਤੇ reasoning. Doctrine of res judicata does not apply to writ. If a writ of habeas corpus is rejected by Supreme Court, same writ can be filed afresh before High Court under Article 222. ਸੋ ਇੱਕ ਸਟੇਟਮੈਂਟ ਹੈ, ਦਾਵਾ ਕਰ ਰਹੀ ਹੈ ਕੋਈ, ਤੇ ਨੀਚੇ ਉਹਦਾ ਰੀਜ਼ਨ ਦਿੱਤਾ ਹੋਇਆ। ਸੋ ਇੱਥੇ A ਟਰੂ ਹੈ, ਬਟ ਜਿਹੜੀ B ਹੈ ਉਹ ਫਾਲਸ ਹੈ। ਸੋ assertion ਠੀਕ ਹੈ, ਬਟ ਇੱਥੇ ਉਹਦੀ ਰੀਜ਼ਨਿੰਗ ਗਲਤ ਦਿੱਤੀ ਹੋਈ ਹੈ। ਸੋ ਆਪਸ਼ਨ C ਕਰੈਕਟ ਹੈ। 7ਵੀਂ ਸੰਵਿਧਾਨਿਕ amendment, which received the Indian President's assent on October 19, 1956, was in order to implement, so ਇਹਦੇ through State Reorganization Act implement ਕੀਤਾ ਗਿਆ। PIO, person of Indian origin card holder, can enter India with the multiple entry feature without a separate visa for how many years? 50. Rajya Sabha is compelled to return money bill to Lok Sabha within how many days from the date of receiving? ਸੋ 14 ਦਿਨ, ਚਾਹੇ ਰეკਮੈਂਡੇਸ਼ਨ ਦੇ ਨਾਲ ਜਾਂ ਬਿਨਾਂ ਰეკਮੈਂਡੇਸ਼ਨ ਤੋਂ। GST, ਇਹ ਵੀ ਅਮੈਂਡਮੈਂਟ ਬਾਰ-ਬਾਰ ਪੇਪਰਾਂ 'ਚ ਪੁੱਛੀ ਜਾਂਦੀ ਹੈ। ਸੋ 101st ਕਨਸਟੀਟਿਊਸ਼ਨਲ ਅਮੈਂਡਮੈਂਟ 2016। ਕਿਹੜੇ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਡਾਕਟ੍ਰਿਨ ਆਫ ਪ੍ਰੋਸਪੈਕਟਿਵ ਓਵਰਰੂਲਿੰਗ ਦਿੱਤਾ ਸੀ? ਸੋ ਗੋਲਕਨਾਥ ਵਰਸਸ ਸਟੇਟ ਆਫ ਪੰਜਾਬ, ਅਗੇਨ ਵੈਰੀ ਇੰਪੋਰਟੈਂਟ ਲੈਂਡਮਾਰਕ ਕੇਸ। Under which section of CPC clerical arithmetic mistake in judgment decree order from any accidental slip may be corrected by the court? So that is 152. ਸੋ ਇਹ ਆਪਣਾ ਸੈਕਸ਼ਨ A ਹੈ ਜਿਹੜਾ ਸਾਰਾ ਕੰਪਲੀਟ ਹੋ ਗਿਆ। ਲਾਅ ਦੇ ਕੁਐਸਚਨ